Hello guys, how are you? My name is Gagandeep Singh and welcome you in the Punjabi Tutor guys। इस वीडियो ਦੇ ਵਿੱਚ ਆਪਾਂ ਗੱਲ ਕਰਾਂਗੇ ਕਿ how to make complex sentence। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਗੱਲ ਦੱਸਦਾ ਗਾਈਸ ਕਿ ਤੁਹਾਡੇ ਟਾਸਕ 2 ਦੇ ਵਿੱਚ GRA 25% ਮੈਟਰ ਕਰਦੀ ਹੁੰਦੀ ਹੈ ਤੇ GRA ਕੀ ਹੈ ਤੁਹਾਡੇ ਚੋਂ ਕਈ ਸਟੂਡੈਂਟਾਂ ਨੂੰ ਨਹੀਂ ਪਤਾ ਹੋਣਾ ਗਾਈਸ। ਓਕੇ ਸੋ ਆਪਾਂ ਡਿਸਕਸ ਕਰਦੇ ਹਾਂ ਪਹਿਲਾਂ 1 ਮਿੰਟ ਦੇ ਵਿੱਚ ਕਿ what is GRA। ਕਈ ਜੇ ਤੁਸੀਂ ਕਹਿ ਰਹੇ ਹੋ ਕਿ that means grammar then you are wrong। okay ज़्यादातर जो 90% स्टूडेंट आ IELTS ਦੇ ਵਿੱਚ ਉਹ GRA ਨੂੰ grammar ਸਮਝਦੇ ਆ ਬਟ ਗਾਇਸ ਮੈਨੂੰ ਨਹੀਂ ਪਤਾ ਕਿ ਤੁਹਾਨੂੰ ਇਹ ਕੌਣ ਦੱਸਦਾ ਵਾ ਜਾਂ ਤੁਹਾਡੀ ਸਰਚ ਵਿੱਚ ਕੀ ਕਮੀ ਆ। ਸੋ ਜੇ ਤੁਸੀਂ ਇਹਨੂੰ grammar ਸਮਝ ਰਹੇ ਹੋ ਗਾਇਸ ਸੋ ਆਮ ਸੌਰੀ। GRA ਦਾ ਮਤਲਬ ਹੁੰਦਾ grammatical range and accuracy। ਗਾਇਸ ਇਹਦਾ ਮਤਲਬ ਆ range ਦਾ ਇੱਥੇ ਮਤਲਬ ਆ ਵੇਰੀਏਸ਼ਨ ਯਾਨੀ ਕਿ ਕਿਸੇ ਚੀਜ਼ ਦੀ ਵੈਰਾਈਟੀ ਸ਼ੋ ਕਰਨੀ ਐਂਡ ਉਹ ਤੁਹਾਨੂੰ ਕਹਿ ਰਿਹਾ ਕਿ ਤੁਹਾਨੂੰ ਗ੍ਰਾਮਰ ਦੇ ਵਿੱਚ ਕਾਫੀ ਰੇਂਜ ਸ਼ੋ ਕਰਨੀ ਪੈਣੀ ਆ ਜੇ ਤੁਸੀਂ ਬੈਂਡ ਲੈਣਾ ਚਾਹੁੰਦੇ ਹੋ ਐਂਡ ਜੋ ਤੁਸੀਂ ਉਹ ਰੇਂਜ ਸ਼ੋ ਕੀਤੀ ਆ ਉਹ ਜਮਾਂ ਐਕੂਰੇਟ ਵੀ ਹੋਣੀ ਚਾਹੀਦੀ ਹੈ। ਸੋ ਗਾਇਸ ਰੇਂਜ ਦਾ ਇੱਥੇ ਮਤਲਬ ਕੀ ਆ ਮੈਂ ਤੁਹਾਨੂੰ ਦੱਸਦਾ ਵਾਂ ਕਿ ਇੰਗਲਿਸ਼ ਦੇ ਵਿੱਚ ਗ੍ਰਾਮਰ ਨੂੰ ਲੈ ਕੇ ਕਾਫੀ ਜ਼ਿਆਦਾ ਵੈਰਾਈਟੀ ਹੁੰਦੀ ਹੈ। ਫੋਰ ਐਗਜ਼ਾਮਪਲ ਯੂ ਕੈਨ ਮੇਕ ਅ ਸੈਂਟੈਂਸ ਸਿੰਪਲ ਸੈਂਟੈਂਸ, ਯੂ ਕੈਨ ਆਲਸੋ ਮੇਕ ਇਟ ਅ ਕੰਪਾਊਂਡ ਸੈਂਟੈਂਸ, ਕੰਪਲੈਕਸ ਸੈਂਟੈਂਸ। ਫਿਰ ਤੁਸੀਂ ਕੰਡੀਸ਼ਨਲ ਸੈਂਟੈਂਸ ਬਣਾ ਸਕਦੇ ਹੋ, ਵੌਇਸ ਲਿਖ ਸਕਦੇ ਹੋ ਵਿੱਚ ਐਂਡ ਜੀਰੈਂਡ। ਗਾਈਸ these are the range of English। okay guys ਇੱਕ ਗੱਲ ਆਪਣੇ ਮਾਈਂਡ ਦੇ ਵਿੱਚ ਰੱਖਿਓ ਕਿ ਤੁਹਾਨੂੰ ਰੇਂਜ ਸ਼ੋ ਜੇ ਤੁਸੀਂ ਕਰੋਗੇ ਟਾਸਕ 2 ਦੇ ਵਿੱਚ ਇਹ 25% ਮਾਇਨੇ ਰੱਖਦੀ ਹੈ ਤੁਹਾਡੀ ਟਾਸਕ 2 ਦੇ ਵਿੱਚ। ਸੋ ਗਾਈਜ਼ ਇਹ ਤੁਹਾਡਾ ਜੋ ਸੈਕਸ਼ਨ ਆ ਇਹ ਕੰਪਲੀਟ ਹੋ ਜਾਊਗਾ। ਐਗਜ਼ਾਮੀਨਰ ਨੂੰ ਲੱਗੂ ਕਿ ਤੁਸੀਂ ਕਾਫੀ ਜ਼ਿਆਦਾ ਜਾਣਦੇ ਹੋ ਕਿ ਹਾਊ ਟੂ ਮੇਕ ਕੰਪਾਊਂਡ ਸੈਂਟੈਂਸ, ਹਾਊ ਟੂ ਮੇਕ ਵੌਇਸ ਐਂਡ ਕੰਪਲੈਕਸ ਸੈਂਟੈਂਸ। ਸੋ ਗਾਈਜ਼ ਆਈ ਹੋਪ ਤੁਹਾਨੂੰ ਪਤਾ ਲੱਗੇ ਕਿ GRA ਕੀ ਹੁੰਦਾ ਤੇ ਜਿਨ੍ਹਾਂ ਨੂੰ ਨਹੀਂ ਪਤਾ ਪਲੀਜ਼ ਇਹ ਵੀਡੀਓ ਸ਼ੇਅਰ ਕਰਿਓ। ਸੋ ਗਾਈਜ਼ ਅੱਜ ਮੈਂ ਇੱਕ ਕੰਜੰਕਸ਼ਨ ਦੀ ਗੱਲ ਕਰਨ ਜਾ ਰਿਹਾ ਵਾਂ ਜੋ ਕੰਜੰਕਸ਼ਨ ਤੁਸੀਂ ਯੂਜ਼ ਕਰਕੇ ਟਾਸਕ 2 ਦੇ ਵਿੱਚ ਇਹ ਸ਼ੋ ਕਰ ਸਕਦੇ ਹੋ ਕਿ ਯੂ ਨੋ ਕੰਪਲੈਕਸ ਸੈਂਟੈਂਸ। ਇਹ ਇੱਕ ਇੱਦਾਂ ਦੀ ਕੰਜੰਕਸ਼ਨ ਆ ਜੋ ਕੰਪਲੈਕਸ ਸੈਂਟੈਂਸ ਬਣਾ ਦਿੰਦੀ ਹੈ ਤੁਹਾਡੇ ਟਾਸਕ 2 ਦੇ ਵਿੱਚ। ਗਾਇਸ ਤੁਹਾਡੇ ਬੈਂਡ ਇਹਦੇ ਨਾਲ ਇੰਪਰੂਵ ਹੋ ਸਕਦੇ ਆ ਕਿਉਂਕਿ ਤੁਸੀਂ GRA ਦੇ ਵਿੱਚ ਇੱਕ ਕੰਪਲੈਕਸ ਸੈਂਟੈਂਸ ਦੀ ਉਹਨਾਂ ਨੂੰ ਵੈਰਾਈਟੀ ਸ਼ੋ ਕਰ ਸਕੋਗੇ ਐਗਜ਼ਾਮੀਨਰ ਨੂੰ। ਸੋ ਗਾਇਸ ਉਹ ਕੰਜੰਕਸ਼ਨ ਤੁਹਾਡੇ ਵਿੱਚੋਂ ਕਈ ਯੂਜ਼ ਕਰਦੇ ਆ ਪਹਿਲਾਂ ਉਹ ਚੰਗੀ ਤਰ੍ਹਾਂ ਜਾਣਦੇ ਹੋ ਤੁਸੀਂ। ਸੋ ਗਾਇਸ ਉਹ ਕੰਜੰਕਸ਼ਨ ਦਾ ਨਾਮ ਆ although। ਯੈਸ ਗਾਈਸ although ਜੇ ਤੁਸੀਂ ਯੂਜ਼ ਕਰਦੇ ਹੋ ਤਾਂ ਤੁਹਾਡੇ ਟਾਸਕ 2 ਦੇ ਵਿੱਚ ਕੰਪਲੈਕਸ ਸੈਂਟੈਂਸ ਕ੍ਰੀਏਟ ਹੋ ਜਾਂਦਾ ਵਾ। ਓਕੇ ਸੋ ਗਾਈਸ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ although ਨੂੰ ਯੂਜ਼ ਕਿਵੇਂ ਕਰੀਦਾ ਵਾ ਐਂਡ ਕਿਹੜੀਆਂ ਕੰਡੀਸ਼ਨਸ ਲਈ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ ਟਾਸਕ 2 ਦੇ ਵਿੱਚ। ਗਾਈਸ although ਦਾ ਮਤਲਬ ਹੁੰਦਾ ਪੰਜਾਬੀ ਦੇ ਵਿੱਚ ਭਾਵੇਂ। ਓਕੇ ਐਂਡ ਇਹ ਵਰਡ ਆਪਾਂ ਉਦੋਂ ਬੋਲਦੇ ਹੁੰਦੇ ਆ ਜਦੋਂ ਮੈਂ ਭਾਵੇਂ ਵਾਲਾ ਸੈਂਟੈਂਸ ਬੋਲੂੰਗਾ ਐਂਡ ਫਿਰ ਮੈਂ ਅਗੇਨ ਇੱਕ ਸੈਂਟੈਂਸ ਬੋਲੂੰਗਾ ਯਾਨੀ ਕਿ 2 ਸੈਂਟੈਂਸ ਹੁੰਦੇ ਆ ਕਦੇ ਵੀ ਇੱਕ ਸੈਂਟੈਂਸ ਨਹੀਂ ਹੁੰਦਾ ਜਦੋਂ ਆਪਾਂ ਜਦੋਂ ਭਾਵੇਂ ਕਹਿੰਦੇ। ਓਕੇ ਫੋਰ ਐਗਜ਼ਾਮਪਲ ਮੈਂ ਤੁਹਾਨੂੰ ਦੱਸਦਾ ਜੇ ਮੈਂ ਤੁਹਾਨੂੰ ਕਹਾਂ ਕਿ ਭਾਵੇਂ ਸਾਡੇ ਪਿੰਡ ਵਿੱਚ ਕਾਫੀ ਜ਼ਿਆਦਾ ਸ਼ੌਪਸ ਆ ਇਹਦਾ ਮਤਲਬ ਅਜੇ ਸੈਂਟੈਂਸ ਕੰਪਲੀਟ ਨਹੀਂ ਹੋਇਆ ਮੈਂ ਹੋਰ ਕੁਝ ਕਹਿਣਾ ਚਾਹੁੰਦਾ ਯਾਨੀ ਕਿ ਇੱਕ ਸੈਕਿੰਡ ਸੈਂਟੈਂਸ ਦੀ ਵੇਟ ਆ ਤੁਹਾਨੂੰ। ਸੋ ਗਾਇਸ ਮੇਰਾ ਸੈਂਟੈਂਸ ਆ ਪੂਰਾ ਭਾਵੇਂ ਸਾਡੇ ਪਿੰਡ ਵਿੱਚ ਕਾਫੀ ਜ਼ਿਆਦਾ ਸ਼ੌਪਸ ਹੈਗੀਆਂ ਬਟ ਮੈਂ ਫਿਰ ਵੀ ਸ਼ਹਿਰ ਜਾਂਦਾ ਕੋਈ ਸਮਾਨ ਬਾਏ ਕਰਨ ਦੇ ਲਈ। ਸੋ ਗਾਈਜ਼ ਇਹਦੇ ਵਿੱਚ ਕੀ ਹੁੰਦਾ ਕਿ ਜਿੱਥੇ ਵੀ ਤੁਸੀਂ ਭਾਵੇਂ ਲਾਉਂਦੇ ਹੋ ਤੁਸੀਂ ਸਭ ਤੋਂ ਪਹਿਲਾ ਸੈਂਟੈਂਸ ਬੋਲਦੇ ਹੋ। ਜਦੋਂ ਤੁਸੀਂ ਸੈਕਿੰਡ ਸੈਂਟੈਂਸ ਲਾਉਂਦੇ ਹੋ ਤਾਂ ਉਹ ਪਹਿਲੇ ਵਾਲੇ ਤੋਂ ਉਲਟ ਹੁੰਦਾ ਵਾ, ਉਹਦੇ ਨਾਲ ਪਹਿਲੇ ਦੀ ਵੈਲਿਊ ਕਾਫੀ ਜ਼ਿਆਦਾ ਘੱਟ ਜਾਂਦੀ ਆ। ਓਕੇ ਜੇ ਪਹਿਲਾ ਸੈਂਟੈਂਸ ਪੋਜ਼ਿਟਿਵ ਆ ਤਾਂ ਦੂਸਰਾ ਯਾਨੀ ਕਿ ਨੈਗੇਟਿਵ ਹੋਊਗਾ। ਜਿਵੇਂ ਮੈਂ ਤੁਹਾਨੂੰ ਕਿਹਾ ਕਿ ਭਾਵੇਂ ਸਾਡੇ ਪਿੰਡ ਦੇ ਵਿੱਚ ਕਾਫੀ ਜ਼ਿਆਦਾ ਸ਼ੌਪਸ ਆ ਇਹਦਾ ਮਤਲਬ ਪੱਕਾ ਹੁਣ ਕੋਈ ਇੱਕ ਹੋਰ ਗੱਲ ਆਉਣ ਲੱਗੀ ਆ ਜਿਨ੍ਹਾਂ ਨਾਲ ਸ਼ੌਪਸ ਦੀ ਜੋ ਵੈਲਿਊ ਆ ਉਹ ਘੱਟ ਜਾਂਦੀ ਆ। ਤੇ ਗਾਈਜ਼ ਮੈਂ ਇੱਦਾਂ ਹੀ ਕਿਹਾ ਸੀ ਪਰ ਮੈਂ ਫਿਰ ਵੀ ਸ਼ਹਿਰ ਜਾਂਦਾ ਉਹਨਾਂ ਸ਼ੌਪਸ ਨੂੰ ਛੱਡ ਕੇ। ਓਕੇ ਸੈਕਿੰਡ ਸੈਂਟੈਂਸ ਮੈਂ ਤੁਹਾਨੂੰ ਦੱਸਦਾ ਜੇ ਮੈਂ ਤੁਹਾਨੂੰ ਕਹਾਂ ਕਿ ਭਾਵੇਂ ਉਹ ਬਹੁਤ ਜ਼ਿਆਦਾ ਇੰਟੈਲੀਜੈਂਟ ਆ ਇਹਦਾ ਮਤਲਬ ਹੁਣ ਸੈਕਿੰਡ ਸੈਂਟੈਂਸ ਇੱਦਾਂ ਦਾ ਆਉਣ ਲੱਗਾ ਵਾ ਜਿਹਦੇ ਵਿੱਚ ਉਹਦੀ ਇੰਟੈਲੀਜੈਂਸੀ ਕੰਮ ਨਹੀਂ ਕੀਤੀ, ਮੇ ਬੀ ਉਹ ਫੇਲ ਹੋ ਗਿਆ ਹੋਵੇ। ਓਕੇ ਤੇ ਬਿਲਕੁਲ ਇੱਦਾਂ ਹੀ ਆ ਇਹ ਸੈਂਟੈਂਸ ਮੈਂ ਕਹਿ ਰਿਹਾ ਕਿ ਭਾਵੇਂ ਉਹ ਬਹੁਤ ਜ਼ਿਆਦਾ ਇੰਟੈਲੀਜੈਂਟ ਆ ਬਟ ਫਿਰ ਵੀ ਉਹ ਮੈਥਸ ਦੇ ਵਿੱਚੋਂ ਫੇਲ ਹੋ ਗਿਆ। ਸੋ ਗਾਈਜ਼ ਆਈ ਹੋਪ ਤੁਹਾਨੂੰ ਪਤਾ ਲੱਗਿਆ ਕਿ although ਦਾ ਯੂਜ਼ ਕਿੱਥੇ ਹੁੰਦਾ। ਇਹਦੇ ਵਿੱਚ 2 ਸੈਂਟੈਂਸ ਹੁੰਦੇ ਆ ਜੋ ਪਹਿਲਾ ਸੈਂਟੈਂਸ ਹੁੰਦਾ ਵਾ ਉਹ ਜੇ ਪੋਜ਼ਿਟਿਵ ਆ ਤਾਂ ਦੂਸਰਾ ਗਾਈਜ਼ ਨੈਗੇਟਿਵ ਹੋਊਗਾ, ਉਲਟ ਹੁੰਦਾ ਵਾ। ਓਕੇ ਤੇ ਗਾਈਜ਼ ਇੱਕ ਗੱਲ ਹਮੇਸ਼ਾ ਚੇਤਾ ਰੱਖਿਓ ਜਦੋਂ ਤੁਸੀਂ ਕੋਈ ਸੈਂਟੈਂਸ although ਤੋਂ ਸ਼ੁਰੂ ਕਰਦੇ ਹੋ ਤਾਂ ਇੱਕ ਸੈਂਟੈਂਸ ਜਿਹਦਾ ਮੈਂ ਕੰਪਲੀਟ ਬੋਲਦਾ ਵਾ ਨਾ ਕਿ ਭਾਵੇਂ ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਸ਼ੌਪਸ ਆ ਇੱਥੇ ਹੁਣ ਇੱਕ ਕੋਮਾ ਆਊਗਾ ਬਾਅਦ ਚੋਂ ਸੈਕਿੰਡ ਸੈਂਟੈਂਸ ਮੈਂ ਫਿਰ ਲਿਖੂੰਗਾ ਕੋਮੇ ਤੋਂ ਬਾਅਦ ਚੋਂ ਲਿਖੂੰਗਾ। ਐਂਡ ਗਾਈਜ਼ ਕਈ ਸਟੂਡੈਂਟ although ਜੋ ਕੰਜੰਕਸ਼ਨ ਆ ਉਹਦੇ ਤੋਂ ਬਾਅਦ 'ਚ ਹੀ ਕੋਮਾ ਲਿਖ ਦਿੰਦੇ ਆ। ਪਲੀਜ਼ ਉਹ ਚੀਜ਼ ਗਲਤ ਆ, ਠੀਕ ਆ, ਉਹ ਸਹੀ ਨਹੀਂ ਗੀ। ਸੋ ਗਾਈਜ਼ ਆਪਾਂ ਟਰਾਂਸਲੇਟ ਕਰਦੇ ਮੇਰੀਆਂ ਐਗਜ਼ਾਮਪਲਸ ਨੂੰ। ਸੋ ਗਾਈਜ਼ ਪਹਿਲੀ ਸੀਗੀ ਭਾਵੇਂ ਸਾਡੇ ਪਿੰਡ ਵਿੱਚ ਕਾਫੀ ਸਾਰੇ ਸ਼ੌਪਸ ਆ ਬਟ ਮੈਂ ਫਿਰ ਵੀ ਬਾਹਰ ਜਾਂਦਾ
although there are lot of shops in my hometown, I go to city in order to buy some things. ਓਕੇ ਗਾਈਜ਼, ਸੋ ਇਹਦੇ ਵਿੱਚ ਜਦੋਂ ਮੈਂ ਕਿਹਾ although there are lot of shops in my hometown, ਸੋ ਗਾਈਜ਼ ਬਾਅਦ ਚੋਂ ਕੌਮਾ ਵਾ ਇੱਕ, ਦੂਸਰੀ ਜੋ ਹੈਗਾ ਸੈਂਟੈਂਸ ਉਹ ਉਦੋਂ ਬਾਅਦ ਚੋਂ ਆਇਆ ਵਾ। ਸੋ ਗਾਈਜ਼ ਤੁਸੀਂ ਇੱਥੇ ਬਟ ਵਗੈਰਾ ਯੂਜ਼ ਨਹੀਂ ਕਰਨਾ, ਕਈ ਸਟੂਡੈਂਟ ਯੂਜ਼ ਕਰ ਲੈਂਦੇ ਆ ਬਟ ਤੁਸੀਂ ਪਲੀਜ਼ ਜਦੋਂ ਤੁਸੀਂ ਉੱਥੇ ਕੌਮਾ ਹੀ ਲਾਤਾ ਤਾਂ ਫਿਰ ਉਹਦੀ ਲੋੜ ਨਹੀਂ। ਸੋ ਗਾਈਜ਼ ਸੈਕਿੰਡ ਐਗਜ਼ਾਮਪਲ ਦੀ ਆਪਾਂ ਗੱਲ ਕਰਦੇ ਹਾਂ, ਭਾਵੇਂ ਉਹ ਬਹੁਤ ਜ਼ਿਆਦਾ ਇੰਟੈਲੀਜੈਂਟ ਆ ਬਟ ਉਹ ਫਿਰ ਵੀ ਫੇਲ ਹੋ ਗਿਆ। ਬੋਲਣ ਦੇ ਵਿੱਚ ਬਟ ਆਉਂਦਾ ਬਟ ਤੁਸੀਂ ਉੱਥੇ ਕੌਮਾ ਹੀ ਲਾਉਣਾ ਵਾ। ਓਕੇ ਗਾਈਜ਼, although he is very intelligent, he failed in the mathematics. Okay guys, so I hope you got the sentence and ਤੁਹਾਨੂੰ ਪਤਾ ਲੱਗ ਗਿਆ ਕਿ although ਕਿਵੇਂ use ਕਰਨਾ। ਭਾਵੇਂ ਨਿੱਕਾ ਜਿਹਾ sentence ਆ, believe me it's a complex sentence. Okay, so final example ਕਰਦੇ ਹਾਂ ਆਪਾਂ। task 1 ਦੀ ਇੱਕ example ਕਰ ਲਈ। although the sale of books increased in 1998, it decreased rapidly in last year. ਸੋ ਗਾਈਜ਼ ਇਹਦੇ ਵਿੱਚ ਦੇਖੋ ਜੋ ਪਹਿਲਾ ਸੈਂਟੈਂਸ ਆ ਉਹਦੇ ਵਿੱਚ ਇਨਕਰੀਜ਼ ਦੀ ਗੱਲ ਆ ਅਤੇ ਸੈਕਿੰਡ ਸੈਂਟੈਂਸ ਦੇ ਵਿੱਚ ਇਹਦੇ ਵਿੱਚ ਡਿਕਰੀਜ਼ ਦੀ ਗੱਲ ਆ। ਉਲਟ ਇਨਫੋਰਮੇਸ਼ਨ ਆ ਸੇਮ ਚੀਜ਼ ਨੂੰ ਲੈ ਕੇ। ਮੈਂ ਕਿਹਾ ਕਿ ਭਾਵੇਂ ਜੋ ਸੇਲ ਆ ਉਹ 1998 ਦੇ ਵਿੱਚ ਵੱਧ ਗਈ ਸੀ ਬਟ ਉਦੋਂ ਬਾਅਦ 'ਚੋਂ ਜੋ ਲਾਸਟ ਈਅਰ ਸੀਗੇ ਉਹਨਾਂ ਵਿੱਚ ਉਹ ਘੱਟ ਗਈ ਸੀਗੀ। ਓਕੇ ਗਾਈਜ਼, ਸੋ although ਤੁਸੀਂ ਟਾਸਕ 1 ਦੇ ਵਿੱਚ ਵੀ ਯੂਜ਼ ਕਰੋ ਪਲੀਜ਼। ਓਕੇ, ਸੋ ਟਾਸਕ 2 ਦੀ ਲਾਸਟ ਐਗਜ਼ਾਮਪਲ ਗਾਈਜ਼ ਜੋ ਹੈਗੀ ਆ ਉਹ ਹੈਗੀ ਆ although tourism has several drawbacks, it helps to increase the economy of a country. ਸੋ ਗਾਈਜ਼ ਮੈਂ ਕਿਹਾ ਕਿ ਭਾਵੇਂ ਟੂਰਿਜ਼ਮ ਦੀਆਂ ਕਾਫੀ ਜ਼ਿਆਦਾ ਡਰਾਬੈਕਸ ਹੈਗੀਆਂ ਵਾ ਬਟ ਇਹਦਾ ਮਤਲਬ ਹੁਣ ਮੇਰੀ ਅਗਲੇ ਸੈਂਟੈਂਸ ਦੇ ਵਿੱਚ ਪੱਕਾ ਕੋਈ ਪੋਜ਼ਿਟਿਵ ਗੱਲ ਹੋਣ ਲੱਗੀ ਟੂਰਿਜ਼ਮ ਨੂੰ ਲੈ ਕੇ, ਅਤੇ ਮੈਂ ਕਿਹਾ ਦੇਸ਼ ਦੀ ਇਕੋਨਮੀ ਨੂੰ ਇਨਕਰੀਜ਼ ਕਰਦੇ ਆ। ਸੋ ਗਾਈਜ਼ ਆਈ ਹੋਪ ਕਿ ਤੁਸੀਂ ਇੱਕ ਕੰਪਲੈਕਸ ਸੈਂਟੈਂਸ ਬਣਾਉਣਾ ਸਿੱਖਿਆ ਹੈ ਇਹ ਵੀਡੀਓ ਦੇ ਵਿੱਚੋਂ, ਅਤੇ ਤੁਹਾਡੀ GRA ਇਹਦੇ ਨਾਲ ਸਟਰੋਂਗ ਹੁੰਦੀ ਗਾਈਜ਼। ਮੈਂ ਸਾਰਾ ਇੱਕ ਦਿਨ ਲੈਕਚਰ ਬਣਾਊਂਗਾ ਉਹਦੇ ਵਿੱਚ ਟੋਟਲੀ GRA 'ਤੇ ਆਪਾਂ ਗੱਲ ਕਰਾਂਗੇ। ਮੈਂ ਤੁਹਾਨੂੰ ਦੱਸੂੰਗਾ ਕਿ ਜੀਰੈਂਡ ਕੀ ਹੁੰਦਾ, ਵੌਇਸ ਕਿਹੜੇ ਯੂਜ਼ ਹੁੰਦੇ ਆ, ਸਾਰੇ ਵੌਇਸ ਤੁਹਾਨੂੰ ਯਾਦ ਰੱਖਣ ਦੀ ਲੋੜ ਨਹੀਂ ਗਈ। ਸਿਰਫ 2 ਜਾਂ 3 ਵੌਇਸ ਆ ਜੋ ਟਾਸਕ 2 ਦੇ ਵਿੱਚ। ਜੇ ਮੈਂ ਤੁਹਾਨੂੰ ਕਹਾਂਗਾ ਇਸ ਕਿ ਪੂਰੇ ਟਾਸਕ 2 ਨੂੰ ਉਹਦੇ ਵਿੱਚ GR ਵਧੀਆ ਸ਼ੋ ਕਰਨ ਲਈ ਤੁਹਾਨੂੰ ਸਿਰਫ 17 ਜਾਂ 18 ਫਾਰਮੂਲਿਆਂ ਦੀ ਹੀ ਲੋੜ ਹੁੰਦੀ ਆ ਆਪਣੀ ਇੰਗਲਿਸ਼ ਦੇ ਵਿੱਚ, ਯਾਨੀ ਕਿ ਇੰਨੇ ਕੁ ਹੀ ਤੁਹਾਨੂੰ ਰੂਲ ਚਾਹੀਦੇ ਆ। ਓਕੇ, ਸੋ ਮੈਂ ਕੋਸ਼ਿਸ਼ ਕਰੂੰਗਾ ਇੱਕ ਫੁੱਲ ਵੀਡੀਓ ਬਣਾਉਣ ਦੀ GRA, ਅਤੇ ਮੈਨੂੰ ਕਮੈਂਟ ਦੇ ਵਿੱਚ ਗਾਈਜ਼ ਦੱਸਿਓ ਕਿ ਮੈਂ ਬਣਾਵਾਂ ਜਾਂ ਮੈਂ ਨਾ ਬਣਾਵਾਂ। ਓਕੇ ਗਾਈਜ਼ ਪਲੀਜ਼ ਗਾਈਜ਼ although ਤੇ ਪਲੀਜ਼ ਮੈਨੂੰ ਇੱਕ ਸੈਂਟੈਂਸ ਬਣਾ ਕੇ ਦੱਸਿਓ ਕਮੈਂਟ ਦੇ ਵਿੱਚ ਜਿਹਦੇ ਨਾਲ ਮੈਨੂੰ ਖੁਸ਼ੀ ਹੋਵੇ ਕਿ ਹਾਂ ਤੁਸੀਂ ਸਿੱਖ ਗਏ। ਸੋ ਗਾਈਜ਼ ਮਿਲਦੇ ਹਾਂ ਮੈਂ ਨੈਕਸਟ ਵੀਡੀਓ ਦੇ ਵਿੱਚ। ਟਿਲ ਦੈਨ ਟੇਕ ਕੇਅਰ, ਬਾਏ।